ਹੱਥ ਬਨਵਾਏ ਗਏ ਸ਼ਬੀਰ ਦੇ ਗਲ ਤੇ ਗਮ ਦਾ ਵਹਿਣ ਕੀਤਾ ਤੇ ਹਰ ਮਸਤੂਰ ਪਠੇਂਦੀ ਰਹਿ ਗਈ ਰੋਕਿਆਂ ਦੀ ਤੁਹਾਡੇ ਬਾਜ਼ੂ ਖਾਕ ਤੇ ਨਹੀਂ ਆਏ ਤੇ ਮੈਡੇ ਸਰ ਤੂੰ ਚਾਦਰ ਅਲਾਮਾ ਸਰਿਆ ਦੁਆ ਬਰਾਏ ਜ਼ਹੂਰ ਇਮਾਮ ਜ਼ਮਾਨਾ ਅਲੈਹਿ ਸਲਾਤ ਵਸਲਾਮ ਬਿਸਮਿਲ੍ਲਾਹਿ ਰਹਿਮਾਨ ਰਹੀਮ ਅੱਲਾਹੁਮਾ ਕੁੱਲੇ ਵਲੀਏ ਕਲ ਹੁਜਤ ਇਬਨ ਅਲ ਹਸਨ ਅਲੈਹਿ ਸਲਾਤ ਵਸਲਾਮ ਸਲਵਾਤੁਕਾ ਅਲੈਹਿ ਵਾਲਾ ਆਬਾਹੀ ਫੀ ਹਾਜ਼ੀ ਸਾਤ ਵਫੀ ਕੁੱਲ ਸਾਤ ਮਿਨ ਸਾਤ ਲੈਲ ਮਿਨ ਨਹਾਰ ਵਲੀਯੁਮ ਵਹਫਜ਼ੁਮ ਵਕਾਇਦੁਮ ਵਨਸਰੁਮ ਵਦਲੀਲੁਮ ਵਾਇਨਾ ਅਤਾ ਤੁਸਕਿਨ ਹੂ ਅਰਜ਼ਾ ਕਾ ਤਵਨ ਵਤ ਮਤ ਆਹੂ ਫੀ ਹਾ ਤਵੀਲਾ ਬਿਸਮਿਲ੍ਲਾਹਿ ਰਹਿਮਾਨ ਰਹੀਮ ਰੱਬੇ ਸ਼ਰਾਹਲੀ ਸਦਰੀ ਵਯਸਰਲੀ ਅਮਰੀ ਵਾਹਲੁਲ ਉਗਦਤੁ ਮਿਨ ਲਿਸਾਨੀ ਯਫਕਹੂ ਕੌਲੀ ਰੱਬ ਸੱਲੈਲਾ ਮੁਹੰਮਦ ਵਾਜਿਲ ਫਰਜਾ ਕਹਿਮ ਅਲ ਮੁਹੰਮਦ ਰਹੀਮ ਅੱਲਾ ਕਰੀਮ ਅੱਲਾ ਅੱਜ ਦੀ ਰਾਤ ਦੇ ਸਦਕੇ ਦਾਹ ਮੁਹਰਮ ਦੀ ਰਾਤ ਦੇ ਸਦਕੇ ਮਾਲਕ ਅੱਲਾ ਤਮਾਮ ਦਾ ਟੁਰਾਇਆ ਮਨਜ਼ੂਰ ਓ ਮਕਬੂਲ ਫਰਮਾ ਮਾਲਕ ਅੱਲਾ ਇਹਨਾਂ ਦੇ ਕਦਮ ਕਦਮ ਦੇ ਬਦਲੇ ਹਜ਼ਾਰਾਂ ਹਜ਼ਾਰਾਂ ਗੁਨਾਹ ਮਾਫ਼ ਫਰਮਾ ਮਾਲਕ ਅੱਲਾ ਇਹਨਾਂ ਦੇ ਨੇਕ ਦਿਲ ਦੇ ਹਾਜਾਤ ਮਨਜ਼ੂਰ ਓ ਮਕਬੂਲ ਫਰਮਾ ਅੱਜ ਦੀ ਰਾਤ ਦੇ ਸਦਕੇ ਮੁਲਕ ਪਾਕਿਸਤਾਨ ਦੇ ਵਿੱਚ ਹਰ ਮੋਮਿਨ ਮਾਤਮੀ ਅਜ਼ਾਦਾਰ ਦੀ ਮਾਲਕ ਖੁਦ ਮੁਹਾਫਜ਼ਤ ਫਰਮਾ ਮਾਲਕ ਅੱਲਾ ਮਾਤਮੀ ਅਜ਼ਾਦਾਰਾਂ ਦੀ ਜ਼ਿੰਦਗੀ ਦਰਾਜ਼ ਫਰਮਾ ਮਾਲਕ ਅੱਲਾ ਸਾਦਾਤ ਦੀ ਜ਼ਿੰਦਗੀ ਦਰਾਜ਼ ਫਰਮਾ ਬਾਬੇ ਆਰਿਫ ਸ਼ਾਹ ਸਾਹਿਬ ਦੀ ਪੁੱਤਰਾਂ ਬਿਰਾਵਾਂ ਦੀ ਮਾਲਕ ਜ਼ਿੰਦਗੀ ਦਰਾਜ਼ ਫਰਮਾ ਮਾਲਕ ਅੱਲਾ ਇਹਨਾਂ ਦੇ ਰਿਜ਼ਕ ਖੈਰੀ 'ਚ ਵਸਤ ਅਤਾ ਫਰਮਾ ਮਾਲਕ ਅੱਲਾ ਇਹਨਾਂ ਦੇ ਟੁਰ ਗਏ ਮਰਹੂਮੀਨ ਦੇ ਦਰਜਾਤ ਬੁਲੰਦ ਫਰਮਾ ਬਾਰਵੇਂ ਸ਼ਹਿਨਸ਼ਾਹ ਦਾ ਜ਼ਹੂਰ ਹੋਵੇ ਪਾਕ ਵਿਹੜਾ ਵਸ ਪੋਵੇ ਦੁੱਖ ਮੁੱਕਣ ਗਮ ਮੁੱਕਣ ਖੁਸ਼ੀਆਂ ਖੁਸ਼ੀਆਂ ਹੋਵਣ ਇੱਕ ਖਸੂਸਨ ਦੁਆ ਇਮਾਮ ਹੁਸੈਨ ਬਾਦਸ਼ਾਹ ਦੀ ਜ਼ਖਮੀ ਕੰਨਾਂ ਵਾਲੀ ਧੀ ਦੀ ਇੱਜ਼ਤ ਦੇ ਸਦਕੇ ਮਾਲਕ ਅੱਲਾ ਇੱਕ ਮੋਮਿਨ ਮਖਸੂਸ ਹੈ ਉਹਦੀ ਬੱਚੀ ਬਿਮਾਰ ਹੈ ਮਾਲਕ ਮੁਕੰਮਲ ਸਿਹਤ ਅਤਾ ਫਰਮਾ ਅੱਲਾਹੁਮਾ ਸੱਲੈ ਅਲਾ ਮੁਹੰਮਦ ਵਾਜਿਲ ਫਰਜਾ ਕਾਇਮ ਅਲ ਮੁਹੰਮਦ ਬੁਲੰਦਰ ਸਲਵਾਤ ਪੜ੍ਹੋ ਅੱਜ ਦੀ ਰਾਤ ਹੁਸੈਨ ਬਾਦਸ਼ਾਹ ਦੀ ਜ਼ਿੰਦਗੀ ਦੀ ਆਖਰੀ ਰਾਤ ਹੈ ਭੈਣ ਅਤੇ ਭਰਾ ਦੇ ਨਿਖੜਨ ਦੀ ਆਖਰੀ ਰਾਤ ਹੈ ਅੱਜ ਦੀ ਰਾਤ ਕਹੀਂ ਜ਼ਾਕਿਰ ਪੜ੍ਹਨ ਦੀ ਜ਼ਰੂਰਤ ਨਹੀਂ ਕਹੀਂ ਮਾਂ ਦੇ ਕੋਲ ਪੁੱਤਰ ਦੇਖੇ ਤੂੰ ਰੋ ਸੰਗਦਾ ਹੈ ਤੇਰੇ 'ਤੇ ਕੋਈ ਮਨਾ ਮਨਾ ਦੀ ਕਹਿ ਨਹੀਂ ਕਹੀਂ ਭੈਣ ਦੇ ਕੋਲ ਭਰਾ ਦੇਖੇ ਤੂੰ ਰੋ ਸੰਗਦਾ ਹੈ ਅੱਜ ਦੀ ਰਾਤ ਕਹੀਂ ਪਿਓ ਦੇ ਕੋਲੋਂ ਪੰਜ ਜਾਂ ਛੇ ਸਾਲਾਂ ਦੀ ਬੱਚੀ ਮੌਜੂਦ ਦੇਖੇ ਤਾਂ ਤੂੰ ਰੋ ਸੰਗਦੈਂ ਮੈਂ ਪੜ੍ਹਨਾ ਇਮਾਮ ਹੁਸੈਨ ਬਾਦਸ਼ਾਹ ਦਾ ਅਲੀ ਅਕਬਰ ਮੇਰੇ ਦਿਲ ਆ ਦੇ
ਜਿਵੇਂ ਬਜ਼ੁਰਗ ਪੜ੍ਹਦੇ ਰਹਿੰਦੇ ਹਨ, ਮੈਂ ਮੁਕੰਮਲ ਇਮਾਮ ਹੁਸੈਨ ਬਾਦਸ਼ਾਹ ਦੇ ਸੋਹਣੇ ਪੁੱਤਰ ਦੀ ਸ਼ਹਾਦਤ ਜਨਾਬ ਕੋ ਸੁਣਵਾਵਾਂ। ਤੁਸੀਂ ਇੱਕ ਸੋਹਣੀ ਸਲਵਾਤ ਪੜ੍ਹੋ ਅਤੇ ਮੈਂ ਜ਼ਿਕਰ ਪਾਕ ਦੀ ਇਬਤਦਾ ਚ ਕਰਾਂ। أعوذ بالله من الشيطان الرجيم بسم الله الرحمن الرحيم ਸਲਵਾਤ ਅਲਹਮਦੁਲਿਲਾਹ ਰੱਬਿਲ ਆਲਮੀਨ ਸਲਾਤੋ ਵਸਲਾਮੁ ਅਲਾ ਅਸ਼ਰਫਿਲ ਮੁਰਸਲੀਨ ਸਲਵਾਤ ਅਲਜ਼ੀ ਕਿਲਾ ਫੀ ਸ਼ਾਨ ਨਹੀਂ ਵਮਾਰ ਸਲਨਾ ਲਿਲ ਆਲਮੀਨ ਉੱਚੀ ਸਲਵਾਤ ਸੈਯਦ ਸਕਲੈਨ ਅਸ਼ਮਸ ਮਸ਼ਰਕੈਨ ਵਲ ਮਗਰਬੈਨ ਜਦਿਲ ਹਸਨ ਵਲ ਹੁਸੈਨ ਹੁਸੈਨ ਦੀ ਜ਼ਾਤ ਤੇ ਬੁਲੰਦ ਸਲਵਾਤ ਯਾ ਰੱਬ ਵਸੇ ਜਹਾਨ ਤੇ ਦਿਲਬਰ ਹੁਸੈਨ ਅੱਲਾ ਵਾਸਤੇ ਮਿੰਨਤ ਪਿਆ ਕਰੇ ਨਾ ਅੱਜ ਦੀ ਰਾਤ ਜ਼ਾਕਿਰ ਕੋ ਸੁਣ ਕੇ ਨਾ ਰੋਵੇਂ ਜ਼ਹਿਨ ਵਿੱਚ ਇਹੋ ਕੁਝ ਰੱਖੇ ਜੋ ਕੱਲ੍ਹ ਸੁਬਹ ਹੋਣੀ ਹੈ ਹੁਸੈਨ ਦੇ ਵਸਦੇ ਬਾਗ ਤੇ ਲੋਟੀ ਪਾਏ ਵਜਣੀ ਹੈ ਬਿਸਮਿਲ੍ਲਾ ਕਰਾਂ ਯਾ ਰੱਬ ਵਸੇ ਜਹਾਨ ਤੇ ਦਿਲਬਰ ਹੁਸੈਨ ਦਾ ਔਖਾ ਲਥਾ ਹਜ਼ੀਨ ਤੂੰ ਅਕਬਰ ਹੁਸੈਨ ਬਿਸਮਿਲ੍ਲਾ ਕਰਾਂ ਅਲੀ ਅਕਬਰ ਦੀ ਜਵਾਨੀ ਦਾ ਸਦਕਾ ਜਵਾਨ ਰਜ ਜਵਾਨੀਆਂ ਰਜ ਮਾਣਨ ਸ਼ਾਲਾ ਜਵਾਨਾਂ ਦੀਆਂ ਭੈਣਾਂ ਵੀਰਾਵਾਂ ਦਾ ਪੱਲੂ ਬੱਧਨ
ਯਾ ਰੱਬ ਵਸੇ ਜਹਾਂ ਦਿਲਬਰ ਹੁਸੈਨ ਦਾ ਔਖਾ ਲਥਾ ਹਜ਼ੀਨ ਤੂੰ ਅਕਬਰ ਹੁਸੈਨ ਮੈਂ ਬਿਸਮਿਲ੍ਲਾ ਕਰਾਂ ਅੱਜ ਦੀ ਰਾਤ ਸਦਕੇ ਮਾਲਕ ਥੋਕੂ ਕਹਿੰਦਾ ਮੁਹਤਾਜ ਨ ਕਰੇ ਤੁਸਾਂ ਜੀਵੋ ਤੁਹਾਡੇ ਪੁੱਤਰ ਬਿਰਾ ਜੀਵਨ ਕਿਸਮਤ ਅਕਬਰ ਦੀ ਬਹਿਣ ਦੀ ਅਕਬਰ ਟੁਰ ਦੀਵਾਰ ਬਹਿਣ ਨਾਲ ਵਾਦਾ ਕਰ ਆਇਆ ਮੇਰੀ ਭੈਣ ਨਾ ਘਬਰਾ ਮੈਂ ਸੱਤਵੀਂ ਕੁੱਤੇ ਕੋ ਗਿਣਨ ਜ਼ਰੂਰ ਆਸਾ ਬਹੁ ਸੋਹਣਾ ਪੁੱਤਰਾ ਹੁਸੈਨ ਬਾਦਸ਼ਾਹ ਦਾ ਅਲੀ ਅਕਬਰ ਮਰਾਣੀਆਂ ਲਿਆਓ ਏਡਾ ਸੋਹਣਾ ਏਡਾ ਸੋਹਣਾ ਜੋ ਨਮਾਜ਼ ਤਹੱਜਦ ਮੁਸੱਲਾ ਹੁਸੈਨ ਅਲੀ ਅਕਬਰ ਦੇ ਸਿਰਾਂ ਤੋਂ ਵਿਛਾਵਿਆ ਦੂਰ ਕਾਤ ਹੁਸੈਨ ਬਾਦਸ਼ਾਹ ਮੁਕਾਵਿਆ ਉੱਠਿਆ ਅਲੀ ਅਕਬਰ ਦਾ ਸੀਨਾ ਚੁੰਮਿਆ ਤੇ ਰੋ ਕੇ ਆਖੇ ਅਕਬਰ ਮਡੋਦੇ ਖੁਤੂ ਇਮਾਮ ਨਾ ਮੈਂ ਇਮਾਮ ਮੈਂ ਜਾਣਦਾ ਇਸ ਇਨੇ ਦੇ ਵਿੱਚ ਫਲ ਬਰਛੀ ਦਾ ਸੀਨ ਤਰੁੜੇ ਸੀ ਤੇਰੇ ਕੋਲ ਖੜ ਕੇ ਆਖੀ ਮੈਂ ਦੇਖਣਾ ਚਾਹੁੰਦਾ ਕਿਹੜਾ ਵੱਡਾ ਸਾਬਰੇ ਅਲੀ ਅਕਬਰ ਦਾ ਪਾਕ ਬਾਬਾ ਕੋਈ ਜ਼ਾਕਿਰ ਕੋਈ ਵਾਜ ਹੁਸੈਨ ਬਾਦਸ਼ਾਹ ਦਾ ਅਲੀ ਅਕਬਰ ਪਿਆ ਪੜਦਾ ਹੋਵੇ ਬਿਲ ਫਰਜ਼ ਕਈ ਮੋਮਿਨ ਮਾਤਮੀ ਅਜ਼ਾਦਾਰ ਦੀ ਹੰਝ ਨਾ ਪਈ ਵਸਦੀ ਹੋਵੇ ਪਰਦੇ ਦੇ ਅੰਦਰੋਂ ਅਲੀ ਦੀ ਧੀ ਦਾ ਉੱਚਾ ਵੈਣਾ ਦੇ ਮੋਮਿਨਾ ਤੇ ਮੇਰਾ ਅਕਬਰ ਡਿੱਠਾ ਜੋ ਨਾ ਮੇਰਾ ਸੋਹਣਾ ਪੁੱਤਰਾ ਮੈਂ 18 ਸਾਲ ਬੁਰਕਿਆਂ ਦੇ ਵਿੱਚ ਪਲੈਂਦੀ ਰਹੀਆਂ ਇਹ ਤਾਂ ਮੈਂ ਕੋ ਪਤਾ ਹੈ ਮੈਂ ਕਿਵੇਂ ਪਲੈਂਦੀ ਰਹੀਆਂ ਹਾਏ ਮੈਂ ਬਿਸਮਿਲ੍ਲਾ ਕਰਾਂ ਆਦਾ ਪੀਆਂ ਚੁੰਮੀ ਛੇਕੜੀ ਵਾਰੀ ਓ ਮਸ ਅਕਬਰ ਦੀ ਹਾਏ ਖੜਾ ਪੁੱਤਰ ਕੋ ਪੱਗ ਬਧਵਾਵੇ ਸਿਰੇ ਦੀ ਜਾਤੇ ਅਕਬਰ ਦੀ ਖੜਤਾ ਤੁਲਹਨਾਕ ਹਾਏ ਮੈਂ ਬਿਸਮਿਲ੍ਲਾ ਕਰਾਂ ਬਾਬਾ ਮੈਂ ਨੌਕਰਾਂ ਜ਼ਿੰਦਗੀ ਦਰਾਜ਼ ਹੋ ਬਿਸਮਿਲ੍ਲਾ ਕਰਾਂ ਚੁੰਮੀ ਛੇਕੜੀ ਵਾਰੀ ਸਨਾਨੇ ਦੀ ਖੜਾ ਪੁੱਤਰ ਕੋ ਪੱਗ ਬਧਵਾਵੇ ਸਿਰੇ ਦੀ ਜਾਤੇ ਅਕਬਰ ਦੀ ਖੜਾ ਤਾ ਤੁਲਹਨਾਕ ਨਾ ਕਵਲਾ ਬਿਸਮਿਲ੍ਲਾ ਕਰਾਂ
ਸੋਹਣਾ ਵੀਰ ਜ਼ਿੰਦਗੀ ਉਹਦੀ ਅੱਲਾ ਕਹਿੰਦਾ ਮੁਹਤਾਜ ਨੇ ਕਰੀ ਮੈਂ ਨੌਕਰ ਚੁੰਮੀ ਛੇਕੜੀ ਵਾਰੀ ਮਾਸ ਅਕਬਰ ਦੀ ਖੜਾ ਪੁੱਤਰ ਕੁਪਾਗ ਬਧਵਾਵੇ ਸਿਰੇ ਦੀ ਜਾਤੇ ਅਕਬਰ ਦੀ ਖੜਾ ਤਾ ਤੁਲਹਨਾ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਜਵਾਨ ਔਖਰ ਆਉਂਦਾ ਮਿੰਬਰ ਦੀ ਜਦ ਕਸਮੇ ਵਤ ਰੋ ਪਵੇ ਇੱਕ ਡੂਡੀ ਨਹੀਂ 40 ਸਾਲ ਰਾਤ ਰੋਂਦਾ ਹੈ ਆਦਾ ਪੀਆ ਚੁੰਮੀ ਛੇਕੜੀ ਵਾਰੀ ਵੋ ਮਸ ਅਕਬਰ ਦੀ ਖੜਾ ਪੁੱਤਰ ਕੁ ਪੱਗ ਬਥਵਾਵੇ ਸਿਰੇ ਦੀ ਜਾਤੇ ਅਕਬਰ ਦੀ ਖੜਾ ਤਾ ਤੁਲਹਨਾਕ ਹਾਏ ਮੈਂ ਬਿਸਮਿਲਾ ਕਰਾਂ ਪਰਦੇ ਸਲਾਮਤ ਹੋਣ ਮਨਜ਼ਰ ਦੇਖ ਕੇ ਸੈਣ ਸਕੀਨਾ ਖੜੀ ਪਿਓ ਕੋ ਯਾਦ ਦਿਵਾਵੇ ਰੋ ਰੋ ਕੇ ਖੜੀਆ ਦੇ ਕੋਈ ਭੇਜ ਚਕਾਸ ਦੇ ਹਾਏ ਵਤਨ ਮਦੀਨੇ ਜਿਹੜਾ ਸੁਗਰਾ ਕੋ ਹਾਏ ਬਿਸਮਿਲਾ ਕਰਾਂ ਇਹ ਮਨਜ਼ਰ ਦੇਖ ਕੇ ਸੈਣ ਸਕੀਨਾ ਖੜੀ ਪਿਓ ਕੋ ਯਾਦ ਦਿਵਾਵੇ ਕੋਈ ਭੇਜ ਚਕਾਸ ਦੇ ਮਦੀਨੇ ਜਿਹੜਾ ਨਿਖੜੀ ਕੋ ਮੈਂ ਬਿਸਮਿਲਾ ਕਰਾਂ ਇਹ ਮਨਜ਼ਰ ਦੇਖ ਕੇ ਸੈਣ ਸਕੀਨਾ ਖੜੀ ਪਿਓ ਕੋ ਯਾਦ ਦਿਵਾ ਕੋਈ ਭੇਜ ਚਕਾਸ ਦੇ ਓ ਵਤਨ ਮਦੀਨੇ ਜਿਹੜਾ ਨਿਖੜੀ ਕੋ ਅਕਬਰ ਤੁਰ ਵੰਨਿਆ ਹੁਸੈਨ ਕੰਡ ਪਿੱਛੂ ਅਕਲ ਮਾਰ ਤੇਰਾ ਬੁੱਢੜਾ ਪਿਊਆ ਮਰਾੜੀਆਂ ਲਿਓ ਮੈਂ ਮਿੰਬਰ ਦੀ ਜਦ ਕਸਮੇ ਜਦੋਂ ਨਵੀਂ ਵਾਰ ਅਕਬਰ ਵੱਲੇ ਪਿਊ ਦੇ ਕਦਮਾਂ ਤੇ ਹੱਥ ਰੱਖ ਕੇ ਦੇ ਬਾਬਾ ਯਾ ਟੋਰਨਾ ਯਾ ਰੋਣਾ ਸਯਾ ਦਾਦਾ ਅਕਬਰ ਤੇ ਕੁਨ ਟੋਰਾ ਤੇ ਨਾਨੇ ਦਾ ਦੀਨ ਨਹੀਂ ਬਚਦਾ ਅਕਬਰ ਤੇ ਕੁਨ ਰੋਵਾ ਤੂੰ ਦੱਸਾ ਮਗਰੀਬ ਵੀ ਅਕੇ ਕੁਰੋਵਾ ਹੁਣ ਮੈਂ ਟੁਰਾਂ
ਦਾ ਮੈਦਾਨ ਮੈਂ ਕੁਸਦੇ ਨਹੀਂ ਅਲਮ ਦੀ ਇੱਜ਼ਤ ਇੱਕ ਸਮੇਂ ਹੁਣ ਸ਼ਬੀਰ ਮੂੰਹ ਨਹੀਂ ਬੋਲਾ ਇਵੇਂ ਪੱਗ ਦਾ ਇਸ਼ਾਰਾ ਕਰਕੇ ਰੋ ਰੋ ਕੇ ਵਧਾਦਾ ਟੁਰ ਵਾਂ ਅਕਬਰ ਓ ਮੇਰੀ ਨਿਭਵਾਸੀ ਮੇਰੀ ਜ਼ਿੰਦਗੀ ਦਾ ਹਾਏ ਕਿਹੜੇ ਦੁੱਖ ਪੜਾ ਯਾਰ ਅੱਜ ਦਾਵੀਂ ਦੀ ਰਾਤ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਟੁਰ ਵਾਂ ਅਕਬਰ ਓ ਮੇਰੀ ਨਿਭਵਾਸੀ ਮੇਰੀ ਜ਼ਿੰਦਗੀ ਦਾ ਸਰਮਾਇਆ ਹਾਵੀ ਮੌਸਮ ਸਹਿਰੇ ਹਾਇਆ ਪਾਵਣ ਦੀਵੋ ਨਿਵੀ ਸਹਿਰਾ ਸਗਾ ਸਯਾ ਦਾਦਾ ਤਰ ਦੂਰ ਦਾ ਕਹਾਂਡੀ ਓ ਮੈਂ ਤੂੰ ਆਪ ਪੁੱਛ ਸੈਣ ਤੁਸਾਂ ਕਬਰ ਨਹੀਂ ਪਰਨਾਇਆ ਭਲਾ ਹੈ ਅਰਮਾ ਨਿਦਗਾਲੀ ਹਾਵੋ ਤੱਕ ਪਾਣੀ ਨਿਮ ਪਿਲਵਾ ਅਕਬਰ ਦਾ ਘੋੜਾ ਇਵੇਂ ਸੱਤ ਕਦਮਾਂ ਤੇ ਗਿਆ ਜਾਂ ਟਿੱਬੇ ਤੇ ਮੌਲਾ ਬਾਸਾ ਚੜ੍ਹੇ ਹੱਕਲ ਮਾਰ ਕੇ ਦੇ ਸੋਹਣਾ ਜਵਾਨ ਇਵੇਂ ਘੋੜਾ ਦੌੜਾਂਦਾ ਜੁਲ ਜ਼ਰਾ ਸੱਜੇ ਪਾਸੇ ਮੁੜ ਕੇ ਤੜੇ ਅਕਬਰ ਨਿਗਾਹ ਕੀਤੀ ਹੈ ਸ਼ਬੀਰ ਦੀ ਕਿਹੜੀ ਹਾਲਤ ਪੱਗ ਦੇ ਪੇਚ ਖੁੱਲ੍ਹ ਕੇ ਗਾਲੀ 'ਚ ਆਏ ਹਨ ਆਦਾਂ ਦਾ ਜ਼ਮੀਨ ਮੈਂ ਕੁਰਾ ਦੇ ਮੈਂ ਕੁਨਾ ਨਾ ਕੱਲਾ ਪਿਆ ਛੁੜੇਂਦਾ ਮੈਂ ਕੁਛ ਸੋਹਣਾ ਪੁੱਤਰ ਕੱਲਾ ਪਿਆ ਛੁੜੇਂਦ ਮਿੰਬਰ ਦੀ ਇੱਜ਼ਤ ਕਸਮ ਹੈ ਅੱਬਾਸ ਮੌਲਾ ਜਲਦੀ ਦੇ ਨਾਲ ਟਿੱਬੇ ਤੁਲਥ ਹੈ ਆ ਕੇ ਹੁਸੈਨ ਬਾਦਸ਼ਾਹ ਦੇ ਕਦਮਾਂ ਤੇ ਨੂੰ ਹੱਥ ਰੱਖੇ ਨੇ ਇਸ ਅਕਬਰ ਦੇ ਪਾਕ ਬਾਬੇ ਦੇ ਪਾਸੇ ਦੇ ਕੇ ਅੱਬਾਸ ਮੌਲਾ ਰੋ ਰੋ ਕੇ ਬੈਠਾ ਦੇ ਕਿਉਂ ਟੁਰਦੇ ਪੁੱਤਾਰ ਦੀ ਕੰਡ ਦੇ ਦੇ ਸਾਡ ਮਾਰ ਕੇ ਪੁੱਤਾਰ ਹਾਏ ਹਾਰ ਵਲਾ ਘਿਨ ਮਦ ਫਜ਼ਲ ਕੁ ਭੇਜ ਚਾ ਹਾਏ ਮੌਤ ਦੇ ਪਾਸੇ ਇਹ ਸੋਹਣਾ ਪੁੱਤਰ ਬਿਸਮਿਲਾ ਕਰਾਂ ਬਾਬਾ ਮੈਨੂੰ ਕਰਾਂ ਜ਼ਿੰਦਗੀ ਦਾ ਰਾਜ਼ ਹੋ ਮੈਨੂੰ ਹੈਣਾ ਕੁ ਨਸੀਬ ਹੋਵੋ ਬਾਬਾ ਮੈਨੂੰ ਕਰਾਂ ਕਿਉਂ ਟੁਰਦੇ ਪੁੱਤਰ ਫਜ਼ਲ ਕੁ ਭੇਜ ਚਾ ਹਾਏ ਮੌਤ ਦੇ ਪਾਸੇ ਇਹ ਸੋਹਣਾ ਪੁੱਤਰ ਮਿੰਬਰ ਦੀ ਇੱਜ਼ਤ ਕਸਮ ਹੁਸੈਨ ਮੌਲਾ ਕੁ ਜਣਦਾ ਹਰ ਕੈਂ ਡਿੱਠਾ ਜਿਵੇਂ ਦਈ ਫਿਜ਼ਾ ਡਿੱਠਾ ਇਵੇਂ ਕੈਂ ਡਿੱਠਾ
ਨਾਲ ਇਕਦਮ ਜਾ ਕੇ ਲਈ ਦੀਦੀ ਦੇ ਖੈਮੇ ਦੇ ਅੰਦਰ ਹਕਲ ਮਾਰ ਕੇ ਦੇ ਪੈਰਾ ਕਦੇਰਾ ਵਧਾ ਜਣ ਦਈ ਮੈਂ ਕੁਮਿੰਬਰ ਦੀ ਇੱਜ਼ਤ ਦੀ ਕਸਮ ਅਲੀ ਦੀਦੀ ਖੈਮੇ ਤੂੰ ਬਹਿ ਰਹੀ ਸਰ ਤੂੰ ਚਾਦਰ ਲਹਾਈ ਇਵੇਂ ਹੁਸੈਨ ਦੇ ਪਾਸ ਦੇ ਕੇ ਰੋ ਰੋ ਕੇ ਖੜੀਆ ਦੇ ਭੈਣ ਦੀ ਚਾਦਰ ਹੈ ਵਹਾਦਰ ਆਈ ਵਨ ਪੁੱਤਰ ਕੁੱਕ ਫੈਨ ਹਾਏ ਹਾਨ ਪਵਾਏ ਮੈਂ ਜਾਣਦੀ ਹਾਂ ਹਾਏ ਉਹ ਨਾ ਪਛਾਣ ਦੱਸਣ ਅਗਲੀ ਸਤਰ ਸੁਣੇ ਮੈਂ ਜਾਣਦੀ ਹਾਂ ਵਾ ਉਹ ਨਾ ਪਛਾਣ ਦੱਸਣ ਵਾ ਐਸਾਨ ਭੈਣ ਬੀਬੀਆ ਦੇ ਕੱਲ ਸ਼ਾਮੀ ਆ ਕੇ ਹੈ ਉਹ ਲੁੱਟ ਗਿਨ ਸਨ ਮੇਰੇ ਸਰ ਦੀ ਪਾ ਹਾਏ ਆਕਰਦਾ ਆਖੇ ਅਕਬਰ ਕੋ ਉਹ ਤੇ ਕੁਕਫਾਨ ਦਿੱਤਾ ਵੋ ਤੇਰੇ ਪਾਲਣ ਵਾਲੀ ਲੀਮਾ ਦਾ ਘੋੜਾ ਮੈਦਾਨ ਹੀ ਚਾਹੇ ਮਿੰਬਰ ਦੀ ਇੱਜ਼ਤ ਦੀ ਕਸਮ ਤ੍ਰੈ ਜ਼ਾਲਮ ਕਮੀਨੇ ਅਕਬਰ ਦੇ ਸਾਹਮਣੇ ਆਏ ਇੱਕ ਜ਼ਾਲਮ ਕਮੀਨੇ ਹਕਲ ਮਾਰੀ ਹੈ ਅਕਬਰ ਤੂੰ ਤਾਂ ਜੰਗ ਵਧਾ ਕਰੇਂਦਾ ਜ਼ਰਾ ਪਿੱਛਾ ਦੇ ਖੈਮਿਆਂ ਕੋ ਅੱਗ ਲੱਗ ਗਈ ਅਕਬਰ ਨਿਗਾਹ ਕੀਤੀ ਹੈ ਇੱਕ ਜ਼ਾਲਮ ਇਹੋ ਜਿਹਾ ਵਾਰ ਕੀਤਾ ਹੁਸੈਨ ਦਾ ਸੋਹਣਾ ਪੁੱਤਰ ਜ਼ੀਨ ਤੇ ਸੰਭਲ ਨਹੀਂ ਸੰਗਾ ਲੈਂਦੀ ਵਾਰ ਅਕਲ ਮਾਰ ਕੇ ਆਦਾ ਬਾਬਾ ਮੈਂ ਲਹਿੰਦਾ ਪੀਆ ਹੁਸੈਨ ਸੱਜੇ ਖੱਬੇ ਹੱਥ ਮਾਰ ਕੇ ਆਦਾ ਅਕਬਰ ਉਬਾਲੀ ਤਿਆਰੀ ਨ ਕਰੇ ਮੈਂ ਵੀ ਆਂਦਾ ਪੀਆ ਹੁਸੈਨ ਮੈਦਾਨ ਹੀ ਚਾਹੇ ਹਾਲਤ ਕਿਹੜੀ ਹੈ ਜੈ ਵੇਲੇ ਮੈਦਾਨ ਹੀ ਚਾਹੇ ਕਈ ਵੇਲੇ ਸੱਜੇ ਜਾਣ ਵੈਂਦਾ ਕਈ ਵੇਲੇ ਖੱਬੇ ਜਾਣ ਵੈਂਦਾ ਇੱਕ ਜਣਦਾ ਦੇਖ ਕੇ 9 ਲੱਖ ਹੱਸਦਾ ਹੁਸੈਨ ਆਦਾ ਮੈਂ ਕੋ ਅਕਬਰ ਨਜ਼ਰ ਨਹੀਂ ਆਉਂਦਾ ਮਿੰਬਰ ਦੀ ਇੱਜ਼ਤ ਦੀ ਕਸਮ ਮੈਦਾਨ ਹੀ ਚਾਹੇ ਕਈ ਵੇਲੇ ਸੱਜੇ ਦੇ ਦੇ ਕਈ ਵੇਲੇ ਖੱਬੇ ਦੇ ਦੇ ਇੱਥੇ ਹੀ ਬਜ਼ੁਰਗਾਂ ਦਾ ਵੈਣ ਯਾਦ ਆ ਗਾ ਉਹ ਪੜਦੇ ਰਹਿੰਦੇ ਨੂੰ ਹੁਸੈਨ ਵੀ ਯਾਦ ਹੈ ਕੈ ਡਿੱਠਾ ਹੋਵੇ ਉਹ ਮੇਰੇ ਅਕਬਰ ਕੋ ਮਸਜਿਦ ਇਕਸਾ ਤੂੰ ਲੈ ਆਇਆ
ਹੁਸੈਨ ਬਾਦਸ਼ਾਹ ਮੈਦਾਨ 'ਚ ਆਏ, ਕਿਆ ਡਿੱਠਾ ਇੱਕ ਫਕੀਰ ਹੈ ਜਿਹੜਾ ਸਰ 'ਚ ਕਾ ਸਵਦਮ ਰਹਿੰਦਾ, ਰੋ ਰੋ ਕੇ ਵਧਾਦ ਹੈ ਜਵਾਨ ਹੈ ਜਵਾਨੀ। ਹੁਸੈਨ ਦਾ ਫਕੀਰ ਆ ਤੂੰ ਕੋਈ ਜਵਾਨ ਵਧਾ ਗੁਲੈਂਦ। ਫਕੀਰ ਮੂੰਹ ਤੇ ਮਾਤਮ ਕਰਕੇ ਆਦ ਮੈਡਨ ਜਾਂਦਾ ਸੋਹਣਾ ਬਹੂਆ ਆਦ ਤਾਂ ਕਿਵੇਂ ਡਿੱਠੇ ਆਦ ਮੈਂ ਜੰਗ ਦੇਖਣ ਦਾ ਮੁਹੱਬਤੀ ਐਂ। ਮੈਂ ਸੁਣਿਆ ਹੈ ਜੋ ਕਰਬਲਾ ਦੇ ਵਿੱਚ ਕੋਈ ਜੰਗ ਹੈ, ਮੈਂ ਕੁ ਮੈਂਬਰ ਦੀ ਇੱਜ਼ਤ ਦੀ ਕਸਮ ਹੈ ਫਕੀਰਾਂ ਦਾ ਜੰਗ ਹੁੰਦੇ ਹਿੱਕ ਨਾਲ ਹਿੱਕ ਲੜੇ, ਇਹ ਜੰਗ ਨਹੀਂ ਜ਼ੁਲਮ ਹੈ ਹਿੱਕ ਲੜਨ ਵਾਲਾ 9 ਲੱਖ ਮਾਰਨ ਵਾਲਾ। ਹੁਸੈਨ ਅਦ ਤਾਂ ਕਿਵੇਂ ਡਿੱਠਾ ਹੈ ਫਕੀਰ ਮੂੰਹ ਤੇ ਕਾਸਾ ਮਾਰ ਕੇ ਦੇ ਮੈਂ ਲਾਂਦਾ ਡਿੱਠਾ ਬਹੁ ਸੋਹਣਾ ਹਾ ਸਾਗੀ ਸ਼ਕਾਲ ਨਬੀ ਦਾ ਆਇਆ ਹੌਸਲੇ ਨਾਲ ਜ਼ਮੀਨ ਉਤੇ ਗਿਨਾਸਰਾ ਫਲ ਬਰਛੀ। ਫਕੀਰ ਦਾ ਜਵਾਬ ਸੁਣਿਆ ਨਿਆਜ਼ ਹੁਸੈਨ ਸੈਦ ਦਾ ਜੈ ਕੁਤੂ ਵਧਾ ਰੋਂਦਾ ਹੁੰਦਾ ਬੁੱਢੜਾ ਪਿਊਆ ਗੁੰਮ ਥੀ ਗਏ ਨੂਰ ਰੀ ਅਖੀਂਦਾ ਮੈਂ ਕੁਲਾਸ਼ ਤੇ ਘਿਨ ਜੁਲੈ ਓ ਮੈਂ ਭੈਣੀ ਕੋ ਆਖਰੀ ਵਹਿਣ ਔਖੇ ਤੇ ਭਾਵੇਂ ਸੌਖੇ ਕਰਬਲਾ ਦਾ ਗਰੀਬ ਪੁੱਤਰ ਦੇ ਕੋਲ ਆ ਬੈਠਾ ਹੈ। ਬਾਬਾ ਜ਼ੁਲਫ਼ਕਾਰ ਸ਼ਾਹ ਜੀ ਮਾਲਕ ਤੁਹਾਨੂੰ ਜ਼ਿੰਦਗੀ ਦੇਵੇ, ਅੱਜ ਦੀ ਰਾਤ ਦੇ ਸਦਕੇ ਇਵੇਂ ਬਖਤ ਇਕਬਾਲ ਸਲਾਮਤ ਰਹੇ। ਪੁੱਤਰ ਦਾ ਸਰ ਝੋਲੀ ਦੇ ਵਿੱਚ ਪਾ ਕੇ ਪਰੇਸ਼ਾਨੀ ਚੁੰਮ ਕੇ ਰੋ ਰੋ ਕੇ ਬੈਠਾ ਦਾ ਅਕਬਰ ਮੈਨੂੰ ਦੇਖ ਮੈਂ ਬਹੁ ਔਖਾ ਆਇਆ। ਮੈਂ ਕੋ ਮੈਂਬਰ ਦੀ ਇੱਜ਼ਤ ਦੀ ਕਸਮ ਅਕਬਰ ਨਿਗਾਹ ਕੀਤੀ ਹੈ ਹੁਸੈਨ ਦੀ ਕਿਹੜੀ ਹਾਲਤ ਹੈ, ਦਾੜੀ ਤੇ ਸਾਰੀ ਧੂੜ ਹੈ। ਅਕਬਰ ਪਹਿਲਾ ਸਵਾਲ ਕੀਤਾ ਤਾਂ ਬਾਬਾ ਜਣਾ ਤਾਂ ਮੈਂ ਹਾਂ ਤੁਹਾਡੀ ਦਾੜੀ ਤੇ ਧੂੜ ਕਿਉਂ ਹੈ। ਅਦੇ ਅਕਬਰ ਤੂੰ ਹਿੱਕ ਜਾ ਤੇ ਜਣਾ ਮੈਂ ਕਦਮ ਕਦਮ ਤੇ ਜਣਦਾ ਆਇਆ। ਅਕਬਰ ਜਿੱਥਾਂ ਜਣਾ ਹਾਂ 9 ਲੱਖਾਂ ਦਾ ਇਹੋ ਅਕਬਰ ਦਾ ਪਾਕ ਬਾਬਾ ਹੁਸੈਨ ਹੈ। ਪੁੱਤਰ ਦਾ ਸਰ ਝੋਲੀ ਦੇ ਵਿੱਚ ਪਾ ਕੇ ਰੋ ਰੋ ਕੇ ਬੈਠਾ ਦੇ ਅਕਬਰ ਮੈਂ ਭੈਣਾਂ ਨਾਲ ਵਾਅਦਾ ਕਰ ਰਿਹਾ ਜੋ ਜੀਂਦਾ ਮਿਲੇ ਸਾਂ। ਅਕਬਰ ਮੇਰੇ ਨਾਲ ਹਿੰਮਤ ਵਧਾ ਮੈਂ ਤੇ ਕੋ ਖੈਮੇ ਨੇਂਦਾ। ਮੈਂਬਰ ਦੀ ਇੱਜ਼ਤ ਦੀ ਕਸਮ ਯਾ ਅਲੀ ਕਰਕੇ ਇਮਾਮ ਹੁਸੈਨ ਬਾਦਸ਼ਾਹ ਇਵੇਂ ਅਕਬਰ ਕੋ ਚਾਹੇ ਇਵੇਂ ਚਾਹੀ ਆਉਂਦਾ ਹਾ ਇੱਥੇ ਹੀ ਬਜ਼ੁਰਗਾਂ ਦਾ ਮਰਸੀ ਹੈ ਨੋਹਾ ਹੈ ਆਖੋ ਤਾਂ ਸੁਣਵਾਵਾਂ ਚਾ। ਅਕਬਰ ਦਾ ਪਾਕ ਬਾਬਾ ਆਸਮਾਨ ਦੇ ਪਾਸੇ ਦੇਖ ਕੇ ਗੱਲ ਕਿਹੜੀ ਆਉਂਦਾ ਕਰੇਂਦੇ ਰੋ ਰੋ ਕੇ ਵਧਾ ਦੇ ਖੁਦਾ ਵੰਦਾ ਓ ਗਵਾਰਾ ਮੈਲਾ ਸ਼ਕ ਭਰ ਵੈਦਾ ਖੁਦਾ ਵੰਦਾ ਗਵਾਰਾ ਮੈਲਾ ਸ਼ਕ
ਉਸ ਵੇਲੇ ਹੁਸੈਨ ਅਲੀ ਅਕਬਰ ਤੂੰ ਜ਼ਮੀਨ 'ਤੇ ਸਮਾਏ, ਇਵੇਂ ਭੈਣ ਦੇ ਪਾਸ ਦੇ ਕੇ ਰੋ ਰੋ ਕੇ ਖੜਾ ਦੇ ਤੇਰਾ ਪਰਦਾ, ਮੈਂ ਕੂੰ ਬੀਬੀ ਅਕਬਰ ਤੂੰ ਪਿਆਰਾ ਹੈ ਤੂੰ ਖੈਮਿਓ ਬੈ ਆਦਾ ਮਾਤਾ ਮੈਂ ਹੁਸੈਨ ਵਾਹ ਹੁਸੈਨ ਵਾਹ ਹੁਸੈਨ।